ਸਤਿ ਸ਼੍ਰੀ ਅਕਾਲ ਜੀ। ਮੈਂ ਪਾਲਕ ਮੂੰਗ ਮਸਰ ਦੀ ਧੋਤੀ ਦਾਲ ਦੀ ਰੈਸਪੀ ਸ਼ੇਅਰ ਕਰਦੀ ਹੈ ਨਾ। 1 ਕੱਪ ਮਸਰ ਦਾਲ ਤੇ ਅੱਧਾ ਕੱਪ ਮੂੰਗੀ ਦੀ ਦਾਲ ਹੈ ਨਾ। 1-2 ਕੱਪ ਪਾਲਕ ਦੇ ਲੈ ਲੈਣੇ ਨਾ, ਤੇ ਦਾਲਾਂ ਧੋ ਕੇ 2-3 ਟਾਈਮ ਪਾਣੀ ਪਾ ਲੈਣਾ, ਤੇ ਪਾਲਕ ਦੇ 1-2 ਕੱਪ ਪਾ ਲੈਣੇ ਨਾ। ਤਾਂ ਹਲਦੀ ਲੂਣ ਹੈ ਨਾ, ਇੱਕ 2 ਚਮਚੇ ਜਿੰਨੇ ਵੀ ਤੁਸੀਂ ਪਾਉਣੇ ਆ ਉਹ ਪਾ ਲੈਣਾ, ਤੇ 2 ਚਮਚੇ ਘਿਓ ਦੇ ਹੈ ਨਾ ਜੋ ਉਬਲਣ ਤੋਂ ਰੋਕਦਾ ਹੈ ਨਾ। ਤੇ ਫਿਰ 1 ਗੰਢਾ, 5-6 ਮਿਰਚਾਂ, 3-4 ਟਮਾਟਰ ਹੈ ਨਾ, ਲਸਣ ਅਦਰਕ ਜਿੰਨਾ ਤੁਸੀਂ ਖਾਂਦੇ ਹੋ ਨਾ, ਜੇ ਪਾਉਣਾ ਤਾਂ ਜੇ ਨਹੀਂ ਪਾਉਣਾ ਹੈ ਨਾ। ਇਹਨਾਂ ਨੂੰ ਛਿੱਲ ਕੇ ਧੋ ਕੇ ਕੱਟ ਕੇ ਸਾਰਾ ਕੁਛ ਹੈ ਨਾ। ਤੇ ਫਿਰ ਜਿੰਨੇ ਘਿਓ ਦੇ ਵਿੱਚ ਉਹ ਜਿੱਦਾਂ ਉਹਦੇ ਵਿੱਚ ਭੱਜ ਜਾਣ ਨਾ ਗੰਢੇ ਸਾਰਾ ਕੁਛ, ਤੇ ਫਿਰ ਦਾਲ ਨੂੰ ਤੁਸੀਂ ਉੱਦਾਂ ਦੇਖਦੇ ਰਹਿਣਾ ਨਾ, ਵਿੱਚ ਜਿੱਦਾਂ ਕੜਛੀ ਫੇਰਦੇ ਰਹਿਣਾ। ਕਈ ਵਾਰੀ ਉਬਲਣ ਲੱਗ ਜਾਂਦੀ ਹੈ ਨਾ, ਤਾਂ ਢੱਕਣ ਥੋੜ੍ਹਾ ਜਿਹਾ ਪਰਾਂ ਨੂੰ ਕਰਕੇ ਰੱਖ ਦੇਣਾ ਹੈ ਨਾ। ਤੇ ਬਣ ਜਾਣ 'ਤੇ 2 ਚਮਚੇ ਨਿੰਬੂ ਦਾ ਰਸ ਰਲਾ ਦੇਣਾ ਨਾ। ਫਿਰ ਤੜਕਾ ਰਲਾ ਕੇ ਥੋੜ੍ਹਾ ਜਿਹਾ ਹੋਰ ਚਿਰ ਰਹਿਣ ਲੈਣੀ ਹੈ ਨਾ ਦਾਲ, ਤੇ ਫਿਰ ਵਰਤ ਲੈਣੀ। ਹੋਰ ਤੁਸੀਂ ਦੱਸਣਾ ਕਿਵੇਂ ਲੱਗਦੀਆਂ ਮੇਰੀਆਂ ਵੀਡੀਓਜ਼ ਨਾ। ਆਪਣਾ ਪਿਆਰ ਬਣਾਈ ਰੱਖਣਾ।